जोगिंदर सिंह मान जी के नाल मेरे ख्याल मैं नहीं कला सारे मान उन्होंने नाल है सारे दे फेवरेट है ऐसी कोई गल नहीं है। देखो जी वह अज के किंग नहीं है, शुरू तो किंग ने जेड़ा भी आता सत्ता चो किंग ही होंगे वा तद ही आम बंदा उन्होंने मगर तुरदा वा उन्होंने गलों मनिया जाता उन्होंने भावुक होकर तुरदा वा तो इस करके पहलों भी किंग से अज भी किंग ने ये तो कोई दो राय नहीं है। बस जोगिंदर सिंह मान जी उन्होंने ही पाई दी है बस। हाँ जी बस वही सा वधिया काम करते उदा भी जो कही वही करते उम्मीद की जाती कि आप ही अगे आ रही है आप नाल ही जुड़े फैसले आप तो ही होप कर रहे हैं क्योंकि आपने बड़ा कुछ दिखाया हूँ उम्मीद है कि आप ही सामने संभाले असी तो शुरू तो सरदार जोगिंदर सिंह मान के नाल रहे हैं तो असी उन्होंने ही कंटिन्यू करना चाहते हैं। हाँ जी तो साडा मेन यही है मुद्दा कि साढ़े लिए काफ़ी चंगा करते आए हैं तो चंगा करेंगे असी उन्होंने ही स्टेबल रहेंगे। समान साहब उन्होंने मतलब कि वधिया है लिंक सारी हर चीज़ वधिया है मतलब कहने का मतलब मान साहब मौका जरूर देना चाहिए आम आदमी पार्टी एक बार मौका जरूर देना चाहिए पंजाब आम बंदा तो सपोर्ट ही पा सकता उन्होंने वोट का ही अधिकार तो इस बार की जी सारे की आम तकरीबन कोशिश है वो आम पार्टी वोट पाँ दी है ताकि जो पंजाब का सुधार हो सके। मेजोरिटी यह बनती भी है कि इस बार झाड़ू जी मौका दिता जाए आम पार्टी आवे तो देखिए कि आम पार्टी भी की करती है कि बाकी आम अंग्रेज चलती है कि कुछ अलग कर रही है दिल्ली के काफ़ी अच्छा काम किया है। असी तो मैडम जी शुरू तो मान साहब के नाल ही रहे हैं। हाँ जी उन्होंने सपोर्ट कर रहे हैं। हाँ जी अगे भी करांगे मान साहब के नाल मान साहब ही जाना जाए तो आप सारे आम आदमी पार्टी वोट पानी मान साहब मेनली मान साहब वोट पानी है। 2022 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਚੋਣ ਅਖਾੜਾ ਪੂਰੀ ਤਰ੍ਹਾਂ ਨਾਲ ਪੱਕਿਆ ਹੋਇਆ ਹੈ। ਹਰ ਇੱਕ ਪਾਰਟੀਆਂ ਜਿਹੜੀਆਂ ਪੱਬਾਂ ਪਾਰ ਹੋ ਚੁੱਕੀਆਂ ਆਪਣੀ ਜਿਹੜੀ ਕਿ ਸੱਤਾ ਦੇ ਵਿੱਚ ਆਉਣ ਲਈ ਹਰ ਤਰੀਕੇ ਦਾ ਦਾਅ ਪੇਚ ਦਾ ਇਸਤੇਮਾਲ ਕਰ ਰਹੀਆਂ ਪਰ ਅੱਜ ਅਸੀਂ ਫਗਵਾੜਾ ਦੇ ਬਾਜ਼ਾਰ ਦੇ ਵਿੱਚ ਪਹੁੰਚੇ ਹਾਂ ਜਿੱਥੇ ਲੋਕਾਂ ਦੀ ਰਾਏ ਜਾਣਾਂਗੇ ਕਿ ਆਖਿਰਕਾਰ ਉਹ ਜਿਹੜਾ ਕਿਸ ਪਾਰਟੀ ਨੂੰ ਇੱਥੋਂ ਜਿਤਾਉਣਾ ਚਾਹੁੰਦੇ ਨੇ। ਆਓ ਇੱਥੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ। सर इलेक्शन नज़दीक आ रही हैं तो तुसी किस पार्टी ने जिहड़ा कि जितौना चाहुंदे किस पार्टी ने सत्ता दे विच लियाउणा चाहुंदे हो? पार्टियां तो कई टाइम तो चल रही जी सारिया पार्टियां आ रही जा रही जो मौके की गल आ इस बार साड़ी सारा जी मेजोरिटी ये बनती पई है कि इस बार झाड़ू जी नूं मौका दिता जाए आम पार्टी आवे तो देखिए कि आम पार्टी भी की करती है कि बाकी आम अंग्रेज चलती है कि कुछ अलग करती है दिल्ली के काफ़ी अच्छा काम किया है सानू आ सके इत्थे आके भी वो काम वधा के होर करनगे ते बाकी सुधार हो जाए बाकी देखो पार्टी दे मगर नाल तो तुरे हैं हुण पार्टी की कर रही है वो अगे पार्टी दसेगी जी। क्या कि इस बार झाड़ू नूं जिहड़ा मौका देना चाहुंदे आ जे आपां गल करिए ते कांग्रेस सरकार दे भी विधायक जी रहे आ उहनां दी कारगुजारी नूं लैके की कहना है? देखो जी ठीक आ सब अपनी जगह तो ठीक आ बाकी मैं तुहानूं पहले एक गल कही है कि पार्टी की करती है अगे आके उहदे बारे दे फिर उस टाइम पर मौके पर देखा जाऊगा किसी ने की किया की नहीं किया सारे पता मेरे दसन या मेरे कहने कोई फर्क नहीं पैना है तो बाकी ठीक ही है इस बार मतलब कोशिश साड़ी सारे की यह है मिलजुल के कि आम आप मौका दईए एक जोगिंदर सिंह मान जी उम्मीदवार खड़े हुए ने की कहना चाहोगे कि बिहेवियर मिलते आके गलबात दुख सुख साथ दें कि नहीं? हाँ जी हाँ जी मान साहब आते मार्केट के भी आते जाते चौंक के अपने को आते जाते मिलते हैं मेलजोल के भी ठीक है सारा कुछ बाकी गांह गांह कुर्सी मिलने तो बाद की होता की वे बारे कहा नहीं जा सकता फिलहाल तो फुल सपोर्ट कर रहे हो अपने वालों फुल सपोर्ट है जी कोई टेंशन नहीं। तुम की कहना चाहोगे इलेक्शन नज़दीक आ रहा है कि जितना चाहते इस बार? जितना तो अगले की अपनी एफिशिएंसी नाल हुंदा हैगा आम बंदा तो असीं वोट ही पा सकता उन्हूं वोट का ही अधिकार आ तो इस बार की जी सारे की आम तकरीबन कोशिश आ वो आम पार्टी नूं वोट पाण दी है ताकि जो पंजाब का सुधार हो सके एक आस दे नाल ही तुरन लगे हैं आम पार्टी दे नाल ते हुण आम पार्टी के उत्ते ही हैगी वो आस नूं बरकरार रखे की आसा है की बदलाव करेगी लगता हर किसी नूं पता ही है जी कहन दी इहदे बारे लोड़ नहीं हुंदी ते जिहड़ियां जरूरतां हुंदियां गवर्नमेंट नूं साडे तों ज़्यादा पहलों पता तो वो जे फैसले लै रहे हैं जोड़े वो एक वादे कर रहे हैं वो अपने वो वादे भी पूरा कर दें तो आपे पंजाब का सुधार हो जाना तो यही आस के नाल असी भी तुरन लगे हैं आम पार्टी के नाल तो हुण आम पार्टी भी फिर नाल तुर के साथ पूरा पूरा देना चाहिए जिस तरह उन्हें दिल्ली का दिता कांग्रेस भी देख ली भाजपा भी देख ली अकाली हुण आप नूं मौका देना चाहते हैं बिल्कुल मान साहब का माण भी रखांगे तो
केजरीवाल की जी रणनीति आ जी उन्हें दिल्ली विच अपनी सोच चलाई उस सोच के तहत असं इतने भी उस सोच के नाल तुलना भी चाहते हैं अं कभी साढ़े नाल पूरा तुरे लगता है कि फगवाड़ा शहर मान साहब जो किंग बनने फगवाड़े का वह देखो जी वह अज के किंग नहीं है वह शुरू तो किंग ने जोड़ा भी आंदा सत्ता चो किंग ही होंगे वा तद ही आम बंदा उन्होंने मदर तुरदा वा उन्होंने गलों मनिया जाता उन्होंने भावुक होकर तुरदा वा तो इस करके पहले भी किंग से अज भी किंग ही ने कोई दो राय नहीं है तो बाकी तो हम करन के उत्ते उन्होंने आने बाद अगला जो मोटी की पंजाब सुधारने उन्होंने की योगदान होंगे वो उन्होंने उत्ते ही आ कोशिश यही है कि मान साहब आन तो पंजाब का सुधार हो वोटा नज़दीक आउंदे आ सियासत तां पूरी गरमाई हुई है जे आपां आम लोगों की गल करिए आम लोगों की जिवें तुहाडे वर्गे लोगों की राय है कि पार्टी इस बार जी सत्ता दे विच होनी चाहिए इस बार नवी पार्टी आनी चाहिए आम आदमी पार्टी मान साहब उन्होंने मतलब कि वधिया है लिंक सारे हर चीज़ वधिया है मतलब कहने का मतलब मान साहब मौका जरूर देना चाहिए आम आदमी पार्टी एक बार मौका जरूर देना चाहिए पंजाब दे विच ये जरूर एक बार मौका आवे तो कहना मतलब मान साहब वधिया बंदे शहर के काफ़ी मतलब जो भी लोड़ पैंदी खड़े हर तरह मार्केट के नाल मतलब वधिया लोग है ते मान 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 इकट्ठे होए भगवंत मान की गल करिए सीएम चेहरा दिता गया तो आप इतों फगवाड़े की गल करिए उम्मीदवार घोषित किए गए मान साहब लगता कि मान मान मिल के जो पूरे अपना लोगों पर राज करेंगे लोगों के दिल में छूणगे हाँ जी बिल्कुल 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 एक बार सीएम का मौका जरूर मिलना चाहिए भगवंत मान जी को वधिया लोग है आम आदमी पार्टी एक बार पंजाब जरूर बननी चाहिए ठीक है जी आप बाकी सरकार की गल करिए विकास किया बाकी सरकार ने फगवाड़ा शहर का फगवाड़े शहर कोई खास विकास किसी ने नहीं किया किसी ने भी एक बार नवे चेहरे को मौका मिलना चाहिए जरूर आम आदमी पार्टी जरूर मान साहब को मिलना चाहिए मौका जरूर मिले जरूर ठीक है केड़ी पार्टी नु तुसी इलेक्शन आ रही है केड़ी पार्टी दे भरोसा जताना चाहते हो अस तो यही कह रहे चाह रहे जी कि नवी पार्टी मौका मिलना चाहिए आ तो ताकि जोड़े काम रुके हुए हैं नवी पार्टी कुछ आके करे पंजाब के हालत थोड़े सुधरने चाहिए है बस असी मान साहब दे नाल जोगिंदर सिंह मान नू फुल सपोर्ट कर रहे हैं जे उन्हां दे नेचर बारे कहिए किहो जिहा नेचर है क्योंकि एक जो मंत्री बन जाता बंदा रोब कुछ होर ही हो जाता है और तुसीं तां उन्हां दे शहर दे लोक आ तुहाडे नाल आके मिलदे वरतदे हाँ जी हाँ जी मिलदे वरतदे जी हमेशा नाल खड़े होंदे आ कोई उन्हां च इदां दी गल नहीं है हमेशा नाल खड़े होंदे जिथे भी कहो तो पूरी सपोर्ट नाल आ उन्हां दी जी ओके जी तुसीं किस पार्टी नू इस बार जिहड़ी सपोर्ट कर रहे हो असी मान साहब नाल ही हाँ जी पार्टी नाल नहीं है असी किसी भी असी मान साहब के बिल्कुल खास कैंडीडेट हाँ जिस तरह वो हैंडल करेंगे सानू पार्टी नू या सारी पब्लिक नू ते असी उन्हां नाल हाँ हमेशा नाल ही हैं ते नाल ही रहांगे जवाब तो थोड़ी गल है साडी नहीं यह गल है कि रट्टिया रटाया जवाब है वो अग्गे भी शहर के काम करते हैं और साडे नाल खड़दे आ बाजार नाल भी खड़दे आ साडे महल्ले नाल भी खड़दे आ ते असी उन्हां नाल आ हमेशा और जो भी बाजार दे काम होणगे असी उन्हां नूं यही बेनती करांगे जदों जितण ते उह बाजार दे सारे काम जो भी असी कहण कहिए तो करन दुकानदारी करते हैं कोई ना कोई प्रॉब्लम आती होगी जो तुसीं उन्हां दसते आते मतलब लाम लेट पा देंदे गल नहीं फिलहाल तो जदों उन्होंने असी कोई काम कहते हैं साढ़े दोस्त कहेंदे या कोई भी कहेंदे करते हैं तो जदों साड़ी हुण कोई बाजार का कोई भी काम होएगा साड़ी यही रिक्वेस्ट होएगी कि वो आके साड़ी जो भी मुश्किल है उन्होंने हल किया जाए बस साड़ी यही रिक्वेस्ट है बाकी बाजार दे विच भाईचारा सांझ ते प्यार बनिया रहे खास गल यही है कोई लड़ाई झगड़ा नहीं होना चाहिए बाजारों के प्यार मुहब्बत ना सारी बरादरियाँ सारे धर्म और सारिया पार्टियां रहन साड़ी यही रिक्वेस्ट है 2022 दी इलेक्शनों नूं लैके जिहड़ी हर एक पार्टी पब्बा पर हो चुकी है जे आपां तुहाडी गल करिए तुसीं किस पार्टी नूं चाहुंदे आ कि इह पार्टी जिहड़ी सत्ता दे विच आउणी चाहीदी आ पंजाब दा तां जो विकास हो सके असीं तां उम्मीद कीती जांदी कि आप ही अगे आ रही आ आप नाल ही जुड़े होए असले आप तो ही होप कर रहे हैं क्योंकि आपने बड़ा कुछ दिखाया हुण उम्मीद आ कि आप ही सानूं संभालेगी आम आदमी पार्टी ते भरोसा जताउंदे आ इस बार आम आदमी पार्टी जी उन्होंने ये भी ऐलान किया है कि लेडीज़ लिए हज़ार रुपया दिता जाएगा की कहना चाहोगे इस ऐलान बारे उन्होंने बहुत अच्छी गल है जी सपोर्ट मिलनी चाहिए सारे नु बहुत अच्छी गल है लगता नहीं कि जो वोटा नज़दीक आंदी है उदो ही वादे किए जाते पर बाद विच कितने कितने लीडर वाले भुल दिते जाते हैं वादे हुंदा तां हर वारी इदां ही है जी इदां ही होना यही कुछ ही है सत्ता ही है इहदे विच यही कुछ ही हुंदा हुंदा सी बाकी होप कीती जांदी है भी शायद अपने वादियां ते पूरे उतरन
ਭਗਵੰਤ ਮਾਨ ਦਾ ਸੀਐਮ ਚਿਹਰਾ ਐਲਾਨਿਆ ਗਿਆ, ਕਿਸ ਤਰ੍ਹਾਂ ਦੇਖਦੇ ਹੋ? ਬਹੁਤ ਅੱਛੀ ਗੱਲ ਹੈ, ਬਹੁਤ ਹੀ ਵਧੀਆ ਗੱਲ ਹੈ। ਬਹੁਤ ਹੀ ਜੈਨੂਅਨ ਔਰ ਸੁਲਝੇ ਹੋਏ ਬੰਦੇ ਆ, ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ। ਉਹ ਤਾਂ ਸੀਐਮ ਚਿਹਰਾ ਭਗਵੰਤ ਮਾਨ ਐਲਾਨੇ ਗਿਆ। ਜੇ ਆਪਾਂ ਫਗਵਾੜਾ ਸ਼ਹਿਰ ਦੀ ਗੱਲ ਕਰੀਏ, ਫਗਵਾੜਾ ਸ਼ਹਿਰ ਤੋਂ ਜੋਗਿੰਦਰ ਸਿੰਘ ਮਾਨ ਨੂੰ ਉਮੀਦਵਾਰ ਐਲਾਨਿਆ ਗਿਆ, ਕੀ ਕਹਿਣਾ ਚਾਹੋਗੇ ਜੋਗਿੰਦਰ ਸਿੰਘ ਮਾਨ ਬਾਰੇ? ਸਾਡੇ ਪੁਰਾਣੇ ਸ਼ਹਿਰ ਦੇ ਬੰਦੇ ਨੇ ਜੀ, ਪੁਰਾਣੇ ਸ਼ਹਿਰ ਦੇ ਬੰਦੇ ਨੇ, ਵਧੀਆ ਕੰਮ ਕੀਤੇ ਹੋਏ ਸ਼ਹਿਰ ਬਾਰੇ। ਅੱਗੇ ਵੀ ਉਮੀਦ ਕਰਦੇ ਹਾਂ ਕਿ ਸਾਨੂੰ ਸੰਭਾਲੂਗੇ, ਸੁੱਖ ਦੇ ਵਿੱਚ ਆ ਕੇ ਖੜਦੇ? ਬਿਲਕੁਲ ਖੜੇ ਹੁੰਦੇ ਸੀ ਨਾਲ, ਹਰ ਵੇਲੇ ਨਾਲ ਹੁੰਦੇ, ਫੁੱਲ ਸਪੋਰਟ ਕਰ ਰਹੇ ਹੋ ਜੀ। ਚੋਣਾਂ ਨਜ਼ਦੀਕ ਆ ਰਹੀਆਂ, ਕਿਸ ਤਰ੍ਹਾਂ ਦੇਖਦੇ ਹੋ ਚੋਣਾਂ ਨੂੰ? ਚੋਣਾਂ ਨੂੰ ਕੀ ਦੇਖਣਾ ਜੀ, ਸਾਡੇ ਤਾਂ ਮੇਨ ਜਿਹੜੇ ਕੈਂਡੀਡੇਟ ਹੈ ਉਹਨਾਂ ਨੂੰ ਤਾਂ ਕੱਢੀ ਦਿੱਤਾ ਕਾਂਗਰਸ ਨੇ। ਅਸੀਂ ਤਾਂ ਮੇਨ ਜ਼ਿਆਦਾ ਇਹ ਚਾਹੁੰਦੇ ਹਾਂ ਵੀ ਕਾਂਗਰਸ ਦੀ ਜਿਹੜੀ ਸੀਟ ਹੈ ਉਹ ਜੋਗਿੰਦਰ ਸਿੰਘ ਮਾਨ ਜੀ ਨੂੰ ਮਿਲਣੀ ਚਾਹੀਦੀ ਸੀ। ਸਭ ਦੇ ਫੇਵਰੇਟ ਹੈ ਔਰ ਪੁਰਾਣੇ ਕੈਂਡੀਡੇਟ ਹੈ ਔਰ ਸਾਰਿਆਂ ਨਾਲੋਂ ਵਧੀਆ ਹੈ, ਉਹ ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਪਹੁੰਚਦੇ ਹੈ ਹਰ ਇੱਕ ਦੇ। ਉਹਨਾਂ ਨੇ ਇਹ ਨਹੀਂ ਦੇਖਣਾ ਵੀ ਕੋਈ ਮਾੜਾ ਆ ਜਾਂ ਸ਼ਾਹੂਕਾਰ ਆ ਜਾਂ ਗਰੀਬ ਆ, ਹਰ ਇੱਕ ਦੇ ਪਹੁੰਚਦੇ ਆ, ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੁੰਦੇ ਆ। ਬਹੁਤ ਵਧੀਆ ਕੈਂਡੀਡੇਟ ਸੀਗੇ ਪਰ ਉਹਨਾਂ ਨੂੰ ਪਤਾ ਨਹੀਂ ਕਿਉਂ ਨਹੀਂ ਸੀਟ ਮਿਲੀ। ਅਸੀਂ ਇਹਦੇ ਲਈ ਕਹਿੰਦੇ ਹਾਂ ਵੀ ਹਾਈ ਕਮਾਂਡ ਨੂੰ ਵੀ ਉਹਨਾਂ ਨੂੰ ਸੀਟ ਦਿੱਤੀ ਜਾਵੇ। ਪਰ ਜੋਗਿੰਦਰ ਮਾਨ ਜੀ ਤਾਂ ਹੁਣ ਆਮ ਆਦਮੀ ਪਾਰਟੀ ਤੋਂ ਜੁਆਇਨ ਕਰ ਲਈ ਅਤੇ ਇਲੈਕਸ਼ਨ ਲੜ ਰਹੇ ਆ, ਹੁਣ ਫੁੱਲ ਸਪੋਰਟ ਕਰੋਗੇ ਕਿ ਨਹੀਂ? ਅਸੀਂ ਫੁੱਲ ਸਪੋਰਟ ਕਰਾਂਗੇ ਜੋਗਿੰਦਰ ਸਿੰਘ ਮਾਨ ਜੀ ਨੂੰ, ਕਿਉਂ ਨਹੀਂ ਕਰਾਂਗੇ? ਜਦ ਅਸੀਂ ਉਹਨਾਂ ਦੇ ਨਾਲ ਆ, ਸਾਡੇ ਫੇਵਰੇਟ ਕੈਂਡੀਡੇਟ ਹੈ, ਅਸੀਂ ਉਹਨਾਂ ਦੇ ਨਾਲ ਹੈ, ਜੋਗਿੰਦਰ ਸਿੰਘ ਮਾਨ ਜੀ ਦੇ ਨਾਲ ਹਾਂ। ਮੇਰੇ ਨਾਲ ਮੈਂ ਨਹੀਂ ਇਕੱਲਾ, ਸਾਰੇ ਮਾਨ ਉਹਨਾਂ ਦੇ ਨਾਲ ਹੈਗੇ ਆ, ਸਾਰਿਆਂ ਦੇ ਫੇਵਰੇਟ ਹੈ ਉਹ, ਐਸੀ ਕੋਈ ਗੱਲ ਨਹੀਂ ਹੈ। ਇਸ ਵਾਰ ਕਿਸ ਪਾਰਟੀ ਨੂੰ ਵੋਟ ਦੋਗੇ ਤੁਸੀਂ? ਅਸੀਂ ਮਾਨ ਸਾਹਿਬ ਨੂੰ ਵੋਟ ਪਾਵਾਂਗੇ ਜੀ। ਮਾਨ ਸਾਹਿਬ ਨੂੰ ਕਿਉਂ ਕਿਉਂ ਮਤਲਬ ਵਧੀਆ ਲੱਗਦੇ ਆ ਕੰਮ ਕਰ ਤੇ ਕਿਹੋ ਜਿਹੇ ਇਹਨਾਂ ਦੇ? ਪਾਣੇ ਸ਼ਾਹ ਤਾਂ 3 ਵਾਰ MLA ਰਹਿ ਚੁੱਕੇ ਆ, ਉਹਨੂੰ ਪਤਾ ਕੰਮ ਕਰ ਢੰਗ ਕਰਨ ਦਾ ਪਤਾ ਵੀ ਆ ਕੰਮ ਕਰਨ ਦਾ, ਫਿਰ ਉਹ ਹਰ ਉਹਨਾਂ ਦੀ ਪਹੁੰਚ ਆ ਉਹਨਾਂ ਦੇ ਹਰ ਤੱਕ ਹਰ ਹਰ ਤੱਕ ਹਰ ਬੰਦੇ ਤੱਕ ਉਹਨਾਂ ਦੀ। ਕੰਮ ਜਦੋਂ ਕੋਈ ਪੈਂਦਾ ਤੁਹਾਨੂੰ ਬਾਜ਼ਾਰ ਦੇ ਵਿੱਚ ਪੂਰਾ ਕਰਵਾਉਂਦੇ ਕਿ ਨਹੀਂ? ਅਸੀਂ ਤਾਂ ਜਾਂਦੇ ਰਹੇ ਉਹਨਾਂ ਕੋਲ ਜੀ, ਕੰਮ ਕਰਾਉਣ ਇੱਦਾਂ ਦੀ ਗੱਲ ਨਾ ਨਹੀਂ ਕਰਦੇ ਕਦੀ, ਵੈਸੇ ਕੰਮ ਕਰ ਦਿੰਦੇ ਆ ਬਿਨਾਂ ਕਿੰਤੂ ਪਰੰਤੂ ਕੀਤੇ, ਉਹਨਾਂ ਦਾ ਸਾਥ ਦੇ ਰਹੇ ਹੋ ਨਾ? ਬਿਲਕੁਲ ਦੇ ਬਿਲਕੁਲ ਦੇਵਾਂਗੇ ਜੀ। ਇਸ ਵਾਰ ਕਿਸ ਪਾਰਟੀ ਨੂੰ ਵੋਟ ਦੇਣਾ ਚਾਹੁੰਦੇ ਆ, ਕਿਸ ਪਾਰਟੀ ਨੂੰ ਜਿਤਾਉਣਾ ਚਾਹੁੰਦੇ ਆ? ਬਸ ਜੋਗਿੰਦਰ ਸਿੰਘ ਮਾਨ ਨੂੰ ਜੀ, ਉਹਨਾਂ ਨੂੰ ਹੀ ਪਾਈ ਦੀ ਹੈ ਬਸ। ਹਾਂਜੀ ਬਸ, ਉਹ ਵੀ ਸਾਡੇ ਲਈ ਵਧੀਆ ਕੰਮ ਕਰਦੇ, ਉੱਦਾਂ ਵੀ ਜਦੋਂ ਕਹੀਦਾ ਉਹੀ ਕਰਦੇ ਆ। ਹਾਂਜੀ ਸਾਥ ਦਿੰਦੇ ਆ, ਮਤਲਬ ਆ ਕੇ ਤੁਹਾਡੇ ਜੀ ਸਾਥ ਦਿੰਦੇ, ਪੂਰਾ ਪੂਰਾ ਸਾਥ ਦਿੰਦੇ ਆ ਜੀ। ਤੇ ਆਪ ਤੁਹਾਡੀ ਫੈਮਿਲੀ ਦਾ, ਤੁਸੀਂ ਤਾਂ ਕਹਿ ਰਹੇ ਆ ਕਿ ਜੋਗਿੰਦਰ ਸਿੰਘ ਮਾਨ ਨੂੰ ਦਵਾਂਗੇ ਵੋਟ, ਤੇ ਫੈਮਿਲੀ ਦੀ ਗੱਲ ਕਰੀਏ, ਫੈਮਿਲੀ ਵੀ ਉਹਨਾਂ ਨੂੰ ਸਪੋਰਟ ਕਰ ਰਹੀ ਹੈ ਪੂਰੀ? ਜੀ ਹਾਂਜੀ, ਫੈਮਿਲੀ ਪੂਰੀ ਇੱਦਾਂ ਹੀ ਕਹਿੰਦੇ ਬਈ। ਤੁਸੀਂ ਇਸ ਵਾਰ ਕਿਸ ਪਾਰਟੀ ਤੇ ਭਰੋਸਾ ਜਿਹੜਾ ਜਿਤਾਉਣਾ ਚਾਹੁੰਦੇ ਆ? ਦੇਖੋ ਹੁਣ ਮਾਨ ਸਾਹਿਬ ਨੂੰ ਪਾਵਾਂਗੇ ਐਤਕੀ ਜੀ। ਹਾਂਜੀ ਮਾਨ ਸਾਹਿਬ ਨੂੰ ਹੀ ਕਿਉਂ, ਹੋਰ ਵੀ ਬਹੁਤ ਸਾਰੇ ਉਮੀਦਵਾਰ ਆ ਜਿਹੜੇ ਮੈਦਾਨ ਦੇ ਵਿੱਚ ਉਤਰੇ? ਆਪ 'ਚ ਆਏ ਆ, ਆਪਣੇ ਕਾਫੀ ਤਰੱਕੀ ਕੀਤੀ ਹੈ ਜੀ, ਦਿੱਲੀ 'ਚ ਵੀ ਕਾਫੀ ਤਰੱਕੀ ਕੀਤੀ ਹੈ ਤੇ ਹੁਣ ਪੰਜਾਬ 'ਚ ਵੀ ਆਊਗੀ ਸ਼ਾਇਦ ਤਰੱਕੀ ਹੋਵੇ ਸਾਡੀ, ਠੀਕ ਹੈ ਨਾ? ਲੱਗਦਾ ਕਿ ਆਮ ਆਦਮੀ ਪਾਰਟੀ ਆਉਣ ਦੇ ਨਾਲ ਕੁਝ ਬਦਲਾਅ ਹੋਵੇਗਾ? ਦੇਖੋ ਭਰੋਸੇ ਪਰ ਇਹ ਚੀਜ਼ ਚੱਲਦੀ ਹੈ ਜੀ, ਯਕੀਨ ਕਰਨਾ ਪਵੇਗਾ। ਮਤਲਬ ਹੁਣ ਬਦਲਾਅ ਦੇਖਣਾ ਚਾਹੁੰਦੇ, ਕਾਂਗਰਸ ਵੀ ਦੇਖ ਲਈ, ਸਾਰੀਆਂ ਪਾਰਟੀਆਂ ਦੇਖ ਲਈ, ਹੋਗਾ ਜਦ ਪਾਰਟੀ ਨਵੀਂ ਨਹੀਂ ਆਏਗੀ, ਠੀਕ ਹੈ ਨਾ? ਹੁਣ ਉਹਨਾਂ ਨੇ ਦੂਜੇ ਵੀ ਆ ਗਏ, ਕਾਂਗਰਸ ਵੀ ਆ ਗਏ, ਭਾਜਪਾ ਵੀ ਆ ਗਿਆ, ਬਟ ਉਹਨਾਂ ਨਹੀਂ ਹੋਇਆ ਤੇ ਹੁਣ ਦੇਖੋ ਨਵੀਂ ਪਾਰਟੀ ਆਏਗੀ ਤਾਂ ਉਮੀਦਾਂ ਹੈ ਜੀ, ਉਮੀਦ ਸਹੀ ਹੈ। ਕਿਹੜੀ ਪਾਰਟੀ ਨੂੰ ਇਸ ਵਾਰ ਜਿਤਾਉਣਾ ਚਾਹੁੰਦੇ ਆ, ਕਿਹੜੀ? ਆਮ ਨੂੰ ਹੀ ਕਿਉਂ? ਹਾਂਜੀ ਹਾਂਜੀ ਆਮ ਨੂੰ ਕਿਉਂ? ਕੰਮ ਕਰਦੇ ਹੋਏ ਆ ਦਿੱਲੀ 'ਚ ਜੀ, ਮਤਲਬ ਆਮ ਆਦਮੀ ਪਾਰਟੀ ਤੋਂ ਖੁਸ਼? ਹਾਂਜੀ ਹਾਂਜੀ। ਇਸ ਵਾਰ ਜੋਗਿੰਦਰ ਸਿੰਘ ਮਾਨ ਜੀ ਖੜੇ ਹੋ ਰਹੇ ਆ, ਕੀ ਕਹਿਣਾ ਚਾਹੋਗੇ ਜੋਗਿੰਦਰ ਸਿੰਘ ਮਾਨ? ਉਹਨਾਂ ਨੂੰ ਮਾਨ ਨੂੰ ਵੋਟ ਪਾਵਾਂਗੇ ਜੀ। ਹਾਂਜੀ ਹਾਂਜੀ ਇਲੈਕਸ਼ਨ ਨਜ਼ਦੀਕ ਆ ਰਹੀਆਂ ਆ, ਹਰ ਇੱਕ ਪਾਰਟੀ ਐਲਾਨ ਤੇ ਐਲਾਨ ਕਰੀ ਜਾ ਰਹੀ ਹੈ, ਜੇ ਤੁਹਾਡੀ ਗੱਲ ਕਰੀਏ ਤੁਸੀਂ ਕਿਸ ਪਾਰਟੀ ਨੂੰ ਜਿਹੜਾ ਜਿਤਾਉਣਾ ਚਾਹੁੰਦੇ ਹੋ? ਮਾਨ ਸਾਹਿਬ ਨੂੰ। ਮਾਨ ਸਾਹਿਬ ਨੂੰ ਕਿਉਂ? ਮਾਨ ਸਾਹਿਬ ਵਧੀਆ ਆ, ਮਾਨ ਸਾਹਿਬ ਨੂੰ ਹੀ ਵੋਟ ਪਾਵਾਂਗੇ। ਆਉਂਦੇ ਗੇੜਾ ਮਾਰਦੇ ਬਾਜ਼ਾਰ ਦੇ ਵਿੱਚ, ਤੁਹਾਡੇ ਦੁੱਖ ਸੁੱਖ ਦੇ ਵਿੱਚ ਆ ਖੜਦੇ ਕਿ ਨਹੀਂ? ਹਾਂਜੀ ਹਾਂਜੀ। ਕੋਈ ਮੰਤਰੀ ਬਣ ਜਾ ਰੋਬ, ਨਹੀਂ ਤਾਂ ਹੋ ਜਾਂਦਾ ਹੈ, ਜੇ ਮਾਨ ਸਾਹਿਬ ਦੀ ਗੱਲ ਕਰੀਏ ਕਿਹੋ ਜਿਹਾ ਉਹਨਾਂ ਦਾ ਨੇਚਰ? ਵਧੀਆ ਹੈ ਜੀ, ਵਧੀਆ, ਉਹਨਾਂ ਨੂੰ ਵੋਟ ਪਾਵਾਂਗੇ। ਫੁੱਲ ਸਪੋਰਟ ਕਰ ਰਹੇ ਹੋ? ਹਾਂਜੀ ਫੁੱਲ ਫੁੱਲ ਦੀ ਫੁੱਲ। ਇਲੈਕਸ਼ਨ ਨਜ਼ਦੀਕ ਆ ਰਹੀ ਹੈ, ਤੁਸੀਂ ਕਿਹੜੀ ਪਾਰਟੀ ਨੂੰ ਜਿਤਾਉਣਾ ਚਾਹੁੰਦੇ ਹੋ? ਅਸੀਂ ਮਾਨ ਸਾਹਿਬ ਨੂੰ ਜਿਤਾਉਣਾ ਚਾਹੁੰਦੇ ਹਾਂ ਜੀ। ਮਾਨ ਸਾਹਿਬ ਨੂੰ ਹੀ ਕਿਉਂ, ਇੰਨਾ ਵਿਸ਼ਵਾਸ ਉਹਨਾਂ ਤੇ? ਵਿਸ਼ਵਾਸ ਕਾਫੀ ਦਿਨਾਂ ਤੋਂ ਸਾਡੇ ਬਾਕਵ ਹੈ ਜੀ ਉਹ। ਹਾਂਜੀ ਇਸ ਕਰਕੇ ਅਸੀਂ ਉਹਨਾਂ ਨੂੰ ਜਿਤਾਉਣਾ ਚਾਹੁੰਦੇ ਹਾਂ। ਸਾਥ ਦਿੰਦੇ, ਕੋਈ ਪ੍ਰੋਬਲਮ ਆਉਂਦੀ, ਸਮੱਸਿਆ ਦੀ ਹੱਲ ਕਰਵਾਉਂਦੇ ਕਿ ਨਹੀਂ? ਦਿੰਦੇ ਆ ਜੀ, ਦਿੰਦੇ ਆ, ਜਿਸ ਵੇਲੇ ਚਾਹੀਦਾ ਹਰੇ ਕੰਮ ਨੂੰ ਤਿਆਰ ਹੋ ਜਾਂਦੇ ਉਹ। ਹਾਂਜੀ ਹਾਂਜੀ। ਲੱਗਦਾ ਕਿ ਸ਼ਹਿਰ ਦਾ ਵਿਕਾਸ ਕਰਵਾਉਣਗੇ ਜਦੋਂ ਆਉਣਗੇ, ਬਣਨਗੇ MLA? ਹਾਂਜੀ ਕਰਾਉਣਗੇ, ਜ਼ਰੂਰ ਕਰਾਉਣਗੇ ਜੀ। ਹਾਂਜੀ ਇਸ ਵਾਰ ਕਿਹੜੀ ਪਾਰਟੀ ਨੂੰ ਸੱਤਾ ਦੇ ਵਿੱਚ ਲਿਆਉਣਾ ਚਾਹੁੰਦੇ ਆ? ਇਲੈਕਸ਼ਨ ਨਜ਼ਦੀਕ ਆ ਰਹੀਆਂ, ਐਲਾਨ ਕੀਤੇ ਜਾ ਰਹੇ ਆ ਪਾਰਟੀਆਂ ਵੱਲੋਂ, ਪਰ ਜੇ ਤੁਹਾਡੀ ਗੱਲ ਕਰੀਏ ਕਿਸ ਪਾਰਟੀ ਦੇ ਵਿੱਚ ਇੰਟਰਸਟ ਹੈ ਤੁਹਾਡਾ? ਅਸੀਂ ਤਾਂ
ਲੱਗਦਾ ਕਿ ਜੁਗਿੰਦਰ ਸਿੰਘ ਮਾਨ ਨੇ ਵਧੀਆ ਕੀਤਾ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ? ਬਹੁਤ ਅੱਛੀ ਗੱਲ ਹੈ, ਆਮ ਆਦਮੀ ਪਾਰਟੀ ਇਸ ਟਾਈਮ ਕਾਫੀ ਜ਼ੋਰਾਂ ਸ਼ੋਰਾਂ ਤੇ ਅੱਗੇ ਵੱਧ ਰਹੀ ਹੈ ਤੇ ਸਗੋਂ ਵਧੀਆ ਲੱਗਾ ਜੁਗਿੰਦਰ ਸਿੰਘ ਮਾਨ ਆਮ ਆਦਮੀ ਪਾਰਟੀ ਨੂੰ ਜੁਆਇਨ ਕਰਕੇ ਨੇ, ਗੁੱਡ ਲੱਗਾ ਸਾਨੂੰ, ਅਸੀਂ ਉਹਨਾਂ ਨਾਲ ਖੜਾਂਗੇ ਆਲਵੇਜ਼। ਕੀ ਕਹਿਣਾ ਚਾਹੋਗੇ ਵੋਟਾਂ ਆ ਰਹੀਆਂ, ਕਿਸ ਪਾਰਟੀ ਨੂੰ ਜਿਤਾਉਣਾ ਚਾਹੁੰਦੇ ਹੋ? ਆਪਾਂ ਮਾਨ ਸਾਹਿਬ ਨੂੰ ਜਿਤਾਵਾਂਗੇ ਜੀ, ਪੁਰਾਣਾ ਬੰਦਾ ਸਾਡਾ, ਮਾਨ ਸਾਹਿਬ ਨੂੰ ਜਿਤਾਵਾਂਗੇ, ਉਹ ਵਧੀਆ ਕੰਮ ਕਰਦਾ, ਉਹ ਹੀ ਵਧੀਆ ਸਾਡੇ ਲਈ। ਸਮੱਸਿਆ ਆਉਂਦੀ ਹੈ ਹੱਲ ਤੁਰੰਤ ਕਰਵਾਉਂਦੇ, ਕੰਮ ਨੂੰ ਲਾਮਲੇਟ ਪਾਇਆ ਦਿੱਤਾ ਜਾਂਦਾ? ਉਹ ਲਾਮਲੇਟ ਨਹੀਂ ਬਣਦੇ, ਮਾਨ ਸਾਹਿਬ ਜੋ ਕਹਿੰਦੇ ਉਹ ਕਰ ਦਿੰਦੇ ਆ, ਸਾਰਾ ਕੁਝ ਸਹੀ ਕਰਦੇ ਆ, ਮਾਨ ਸਾਹਿਬ ਬੰਦੇ ਵਧੀਆ ਆ, ਵਿਸ਼ਵਾਸ ਆ ਉਹਨਾਂ ਤੇ ਤੁਹਾਡਾ। ਹਾਂਜੀ, ਅਸੀਂ ਤਾਂ ਆਪ ਕਹਿੰਦੇ ਮਾਨ ਸਾਹਿਬ ਹੀ ਆਉਣਾ ਚਾਹੀਦੇ ਆ। ਇਲੈਕਸ਼ਨ ਨੂੰ ਲੈ ਕੇ ਸਰਗਰਮੀਆਂ ਤੇਜ਼ ਨੇ, ਪੱਬਾਂ ਭਰ ਹੋ ਚੁੱਕੀਆਂ ਨੇ ਪਾਰਟੀਆਂ, ਅਗਰ ਤੁਹਾਡੀ ਗੱਲ ਕਰੀਏ, ਤੁਸੀਂ ਕਿਸ ਪਾਰਟੀ ਨੂੰ ਜਿਹੜਾ ਮੌਕਾ ਦੇਣਾ ਚਾਹੁੰਦੇ ਇਸ ਵਾਰ? ਅਸੀਂ ਤਾਂ ਮੈਡਮ ਜੀ ਸ਼ੁਰੂ ਤੋਂ ਮਾਨ ਸਾਹਿਬ ਦੇ ਨਾਲ ਹੀ ਰਹੇ ਹਾਂ, ਹਾਂਜੀ ਉਹਨਾਂ ਦੀ ਸਪੋਰਟ ਕਰਦੇ ਹਾਂ, ਹਾਂਜੀ ਅੱਗੇ ਵੀ ਕਰਾਂਗੇ। ਹਾਂਜੀ ਹਾਂਜੀ, ਉਹਨਾਂ ਨੇ ਹੁਣ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ, ਲੱਗਦਾ ਕਿ ਉਹਨਾਂ ਦਾ ਸਹੀ ਫੈਸਲਾ ਸੀਗਾ? ਹਾਂਜੀ ਹਾਂਜੀ, ਬਿਲਕੁਲ ਸਹੀ ਫੈਸਲਾ ਜੀ, ਬਿਲਕੁਲ ਸਹੀ ਆ, ਹਾਂਜੀ ਬਾਕੀ ਉਹਨਾਂ ਦੇ ਨਾਲ ਆ, ਤੁਸੀਂ ਬੇਫਿਕਰ। ਇਸ ਵਾਰ ਕਿਸ ਪਾਰਟੀ ਨੂੰ ਤੁਸੀਂ ਮੌਕਾ ਦੇਣਾ ਚਾਹੁੰਦੇ ਆ ਕਿ ਇਹਨੂੰ ਵੋਟ ਦਿਓਗੇ? ਪੈਸੇ ਪਾਰਟੀਆਂ ਸਾਰੀਆਂ ਵਧੀਆ ਹੈ ਜੀ, ਜੋ ਵੀ ਆਪਾਂ ਚਾਹੁੰਦੇ ਹਾਂ ਇਸ ਵੇਲੇ ਦੇ ਹਿਸਾਬ ਨਾਲ, ਜਿੱਦਾਂ ਜਗਿੰਦਰ ਸਿੰਘ ਮਾਨ ਸਾਹਿਬ, ਹਾਂਜੀ ਉਹਨਾਂ ਲਈ ਆਪਾਂ ਉਹਨਾਂ ਦੀ ਫੇਵਰ ਦੇ ਵਿੱਚ ਆ। ਜਗਿੰਦਰ ਸਿੰਘ ਮਾਨ ਤੇ ਇਹੋ ਜਿਹਾ ਕੀ ਉਹਨਾਂ ਨੇ ਵੋਟ ਪਾਉਣਾ ਚਾਹੁੰਦੇ ਆ, ਤੁਹਾਨੂੰ ਲੱਗਦਾ ਕਿ ਤੁਹਾਡੇ ਜੋ ਵੀ ਤੁਹਾਨੂੰ ਸਮੱਸਿਆ ਆਉਂਦੀ ਹੈ ਹੱਲ ਕਰਵਾਉਂਦੇ ਆ ਤੁਰੰਤ? ਹਾਂਜੀ ਬਿਲਕੁਲ ਕਰਵਾਉਣਗੇ ਜੀ, ਵਧੀਆ ਇਨਸਾਨ ਹੈ, ਬਹੁਤ ਵਧੀਆ ਕੰਮ ਕਰਵਾ ਰਹੇ ਪਾਰਟੀ ਲਈ। ਬਹੁਤ ਟਾਈਮ ਤੋਂ ਆਏ ਉਹ ਰਾਜਨੀਤੀ ਦੇ ਵਿੱਚ ਆਏ, ਉਹਨਾਂ ਦੇ ਪੁਰਾਣੇ ਜੋ ਕੰਮਾਂ ਦੀ ਗੱਲ ਕਰੀਏ, ਕੀ ਕਹਿਣਾ ਚਾਹੋਗੇ ਜੋ ਪੁਰਾਣੇ ਕੰਮ ਸੀਗੇ ਉਹਨਾਂ ਨੂੰ ਦੇਖ ਕੇ ਆਉਣ ਵਾਲੇ ਸਮੇਂ ਦੇ ਵਿੱਚ ਹੀ ਤੁਸੀਂ ਉਹਨਾਂ ਨੂੰ ਆਪਣਾ ਬਣਾਉਣਾ ਚਾਹੁੰਦੇ ਆ MLA? ਹਾਂਜੀ ਬਿਲਕੁਲ ਬਣਵਾਉਣਾ ਚਾਹੁੰਦੇ ਹਾਂ ਜੀ, ਬਹੁਤ ਵਧੀਆ ਕੰਮ ਕੀਤੇ ਉਹਨਾਂ ਨੇ, ਬਹੁਤ ਵਧੀਆ ਮਤਲਬ ਪਾਰਟੀ ਲਈ, ਬਹੁਤ ਅੱਛੇ ਔਰ ਵਧੀਆ ਇਨਸਾਨ ਆ, ਪਾਰਟੀ ਲਈ ਬਹੁਤ ਵਧੀਆ ਕੰਮ ਕਰ ਰਹੇ ਆ। ਲੱਗਦਾ ਕਿ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਡੇ ਨਾਲ ਖੜਨਗੇ, ਹਰ ਸਹਾਰਾ ਬਣਨਗੇ? ਹਾਂਜੀ ਬਿਲਕੁਲ ਜੀ, ਕਾਫੀ ਸਾਲਾਂ ਤੋਂ ਜਿੱਦਾਂ ਅਸੀਂ ਉਹਨਾਂ ਨੂੰ ਦੇਖ ਰਹੇ ਹਾਂ, ਬਹੁਤ ਵਧੀਆ ਕੰਮ ਕਰ ਰਹੇ ਸੀਗੇ, ਬਹੁਤ ਵਧੀਆ ਔਰ ਅੱਛੇ ਇਨਸਾਨ ਆ, ਔਰ ਵਧੀਆ ਪਾਰਟੀ ਲਈ ਵਧੀਆ ਕੰਮ ਕਰਨਗੇ। ਵਿਧਾਨ ਸਭਾ ਦੀਆਂ ਚੋਣਾਂ ਨਜ਼ਦੀਕ ਆ ਰਹੀਆਂ, ਹਰ ਇੱਕ ਪਾਰਟੀ ਪੱਬਾਂ ਭਰ ਹੋ ਚੁੱਕੀ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਹੜੀਆਂ ਕਿ ਇਲੈਕਸ਼ਨ ਆ ਰਹੀਆਂ? ਪਹਿਲਾਂ ਤਾਂ ਇਹ ਇਲੈਕਸ਼ਨ ਦੇ ਵਿੱਚ ਆਪਾਂ ਇਹ ਨਹੀਂ ਗੈਸ ਕਰ ਸਕਦੇ ਕਿ ਕਿਹੜੀ ਪਾਰਟੀ ਪਾਵਰਫੁੱਲ ਆ ਕਿਹੜਾ ਨਹੀਂ, ਸਾਰੇ ਵਾਰਡ ਦੇ ਵਿੱਚ ਕੈਂਡੀਡੇਟ ਬੜੇ ਪਾਵਰਫੁੱਲ ਨੇ ਅਤੇ ਹਰ ਇੱਕ ਪਾਰਟੀ ਦਾ ਪੂਰਾ ਜ਼ੋਰ ਹੈ, ਪਰ ਜਿੱਥੇ ਮੈਂ ਸ਼ੁਰੂ ਤੋਂ ਕਾਂਗਰਸ ਨਾਲ ਸੀ ਅਤੇ ਹਮੇਸ਼ਾ ਰਹਿਣਾ ਚਾਹੁੰਦਾ ਕਾਂਗਰਸ ਦੇ ਨਾਲ, ਪਰ ਕਈ ਵੇਲੇ ਆਪਣੇ ਜਿਹੜੇ ਲੀਡਰਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਅਸੀਂ ਵਿਧਾਇਕ ਨੂੰ ਕਿਹੜੇ ਵਿਧਾਇਕ ਨੂੰ ਫਗਵਾੜੇ 'ਚ ਜਾਂ ਕਦੇ ਸਹੀ ਦਿੱਤਾ ਨਹੀਂ ਕੈਂਡੀਡੇਟ ਫਗਵਾੜੇ ਨੂੰ ਕਾਂਗਰਸ ਨੇ, ਅਤੇ ਜਦੋਂ ਕੋਈ ਚੱਜ ਦਾ ਕੰਮ ਹੋਣ ਲੱਗਦਾ ਤਾਂ ਇਹ ਹੁਣ ਜਿੱਦਾਂ ਧਾਲੀਵਾਲ ਸਾਹਿਬ ਆ, ਧਾਲੀਵਾਲ ਸਾਹਿਬ ਨੇ ਸਾਡੇ ਨਾਲ ਜੋ ਕੀਤਾ ਪਹਿਲਾਂ ਵੀ ਮੈਂ ਤੁਹਾਡੀਆਂ ਇੰਟਰਵਿਊ ਦੇ ਵਿੱਚ ਕਹਿ ਚੁੱਕਾ ਕਿ ਕੁਛ ਸਾਡੇ ਨਾਲ ਉਹਨਾਂ ਨੇ ਕੀਤਾ, ਪਰ ਹੁਣ ਆਪਾਂ ਮੈਂ ਇੰਨਾ ਹੈ ਕਿ ਮੈਂ ਆਪਣੇ ਜਿੰਨੇ ਵੀ ਬੰਦੇ ਆ, ਜਿੰਨੇ ਮੇਰੇ ਆਪਣਾ ਪੂਰੇ ਸ਼ਹਿਰ 'ਚ ਬੋਲਬਾਲਾ ਹੈਗਾ, ਆਪਾਂ ਉਹ ਸਾਰੇ ਮਾਨ ਸਾਹਿਬ ਦੇ ਨਾਲ ਲੈ ਕੇ ਚੱਲਾਂਗੇ। ਮੈਂ ਤੁਹਾਨੂੰ ਅੱਜ ਬਾਜ਼ਾਰ ਦੇ ਵਿੱਚ ਇਕੱਲੀ ਇਕੱਲੀ ਦੁਕਾਨ 'ਤੇ ਲੈ ਕੇ ਜਾਂਦਾ, ਜਿਹੜੇ ਮੇਰੇ ਨਾਲ ਸ਼ੁਰੂ ਤੋਂ ਪਿਆਰ ਨਾਲ ਹੈਗੇ, ਆਪਾਂ ਸ਼ੁਰੂ ਤੋਂ ਇੱਥੇ ਰਹੇ ਹਾਂ, ਵੀ ਆਪਾਂ ਉਹਨਾਂ ਸਾਰਿਆਂ ਨੂੰ ਆਮ ਆਦਮੀ ਪਾਰਟੀ ਨੂੰ ਵੋਟ ਪਾਉਣੀ, ਮਾਨ ਸਾਹਿਬ ਨੂੰ ਮੇਨਲੀ ਮਾਨ ਸਾਹਿਬ ਨੂੰ ਵੋਟ ਪਾਉਣੀ ਆ। ਤੁਸੀਂ ਮਾਨ ਸਾਹਿਬ ਨੂੰ ਜਿਹੜਾ ਸਪੋਰਟ ਕਰ ਰਹੇ ਹੋ, ਕੀ ਲੱਗਦਾ ਕਿ ਆਮ ਆਦਮੀ ਪਾਰਟੀ ਦੇ ਸਿਆਸਤ 'ਚ ਆਉਣ ਦੇ ਨਾਲ ਫਗਵਾੜਾ ਸ਼ਹਿਰ ਦਾ ਕੁਛ ਨਾ ਕੁਛ ਸੁਧਾਰ ਹੋਏਗਾ ਕਿ ਨਹੀਂ? ਨਹੀਂ, ਮੈਨੂੰ ਤਾਂ ਮਾਨ ਸਾਹਿਬ ਨਾਲ ਮਤਲਬ ਆ, ਮੈਂ ਨਾ ਪਾਰਟੀ 'ਚ ਜਾਣਾ ਅਤੇ ਨਾ ਹੀ ਮੈਂ, ਪਰ ਮੈਂ ਸਮਰਥਨ ਉਹਨਾਂ ਨੂੰ ਪੂਰਾ ਪ੍ਰੋਪਰ ਦਊਂਗਾ, ਕਿਉਂਕਿ ਜਿਹਦੇ ਨਾਲ ਆਪਣੇ ਕਾਂਗਰਸੀ ਲੀਡਰਾਂ ਨੂੰ ਇਹ ਪਤਾ ਲੱਗੇ ਕਿ ਆਪਾਂ ਕੁਛ ਗਲਤ ਕੀਤਾ ਹੈ। ਹਾਂਜੀ, ਮਤਲਬ ਫੁੱਲ ਸਪੋਰਟ ਕਰ ਰਹੇ ਹੋ ਜੋਗਿੰਦਰ ਸਿੰਘ ਮਾਨ ਨੂੰ? ਖੁੱਲ੍ਹ ਕੇ ਖੁੱਲ੍ਹ ਕੇ। ਇਲੈਕਸ਼ਨ ਨਜ਼ਦੀਕ ਆ ਰਹੀਆਂ, ਜੇ ਆਪਾਂ ਕਾਂਗਰਸ ਦੀ ਗੱਲ ਕਰੀਏ, ਭਾਜਪਾ ਦੀ ਗੱਲ ਕਰੀਏ, ਅਕਾਲੀਆਂ ਦੀ ਗੱਲ ਕਰੀਏ, ਆਪ ਦੀ ਗੱਲ ਕਰੀਏ, ਹਰ ਪਾਰਟੀ ਜਿਹੜੀ ਪੱਬਾਂ ਭਰ ਹੋ ਚੁੱਕੀ ਆ, ਲੋਕਾਂ ਨੂੰ ਭਰਮਾਉਣ ਲਈ ਵੱਡੇ ਵੱਡੇ ਐਲਾਨ ਕੀਤੇ ਜਾ ਰਹੇ ਆ, ਜੇ ਆਪਾਂ ਤੁਹਾਡੀ ਗੱਲ ਕਰੀਏ ਤਾਂ ਤੁਸੀਂ ਕਿਸ ਪਾਰਟੀ 'ਤੇ ਆਪਣਾ ਵਿਸ਼ਵਾਸ ਜਿਹੜਾ ਬਰਕਰਾਰ ਰੱਖਣਾ ਚਾਹੁੰਦੇ ਹੋ? ਅਸੀਂ ਮਾਨ ਸਾਹਿਬ ਦੇ ਨਾਲ, ਮਾਨ ਸਾਹਿਬ ਦੇ ਨਾਲ, ਮਾਨ ਸਾਹਿਬ ਦੇ ਨਾਲ ਹੀ ਜਾਣਾ ਚਾਹੁੰਦੇ ਹਾਂ। ਮਾਨ ਸਾਹਿਬ ਨੂੰ ਹੀ ਕਿਉਂ, ਉਹਨਾਂ 'ਤੇ ਕਿਉਂ ਵੋਟਾਂ ਉਹਨਾਂ ਨੇ ਪਾਉਣਾ ਚਾਹੁੰਦੇ ਹਾਂ, ਕੀ ਇਹੋ ਜਿਹਾ ਉਹਨਾਂ ਦੇ ਵਿੱਚ? ਉਹ ਇਸ ਕਰਕੇ ਕਿਉਂਕਿ ਉਹਨਾਂ ਨੇ ਫਗਵਾੜੇ ਦਾ ਕਾਫੀ ਮਤਲਬ ਕਿ ਜਿੱਦਾਂ ਵਿਕਾਸ ਕੀਤਾ ਹੈਗਾ, ਸੜਕਾਂ ਵਗੈਰਾ ਹਰ ਇੱਕ ਚੀਜ਼ ਵਧੀਆ ਬਣਾਈ ਹੈਗੀ। ਸੀਨੀਅਰ ਮੰਤਰੀ ਵੀ ਰਹੇ ਆ ਮਾਨ ਸਾਹਿਬ ਹੁਣੇ, ਅਤੇ ਉਹਨਾਂ ਦੇ ਕਦੀ ਨੇਚਰ ਦੇ ਵਿੱਚ ਇਹੋ ਜਿਹਾ ਨਹੀਂ ਆਇਆ ਕਿ ਹਾਂ ਮੈਂ ਮੰਤਰੀ ਹਾਂ, ਮੈਂ ਕਿਉਂ ਇਹ ਕੰਮ ਕਰਾਂ, ਮਤਲਬ ਪਰਿਵਾਰ ਦੀ ਤਰ੍ਹਾਂ ਮਿਲਦੇ ਆ ਤੁਹਾਡੇ ਨਾਲ ਆ ਕੇ? ਹਾਂ, ਜਿਸ ਵੇਲੇ ਵੀ ਉਹਨਾਂ ਦਾ ਬਾਜ਼ਾਰ ਦਾ ਗੇੜਾ ਲੱਗਦਾ ਹੈਗਾ, ਉਹ ਹਰ ਇੱਕ ਨਾਲ ਪ੍ਰੇਮ ਭਾਵ ਨਾਲ ਮਿਲਦੇ ਆ, ਅਤੇ ਉਹ ਹਰ ਇੱਕ ਨੂੰ ਆਪਣਾ ਸਮਝਦੇ ਆ, ਹਰ ਇੱਕ ਵਰਗ ਨੂੰ, ਇਹ ਨਹੀਂ ਕਿ ਜਾਤ ਪਾਤ
ਕਿਹੜੇ ਕੰਮ ਤੁਸੀਂ ਜੇ ਅਗਰ ਮਾਨ ਸਾਹਿਬ ਆਉਂਦੇ ਆ ਸੱਤਾ ਦੇ ਵਿੱਚ ਜਿੱਤਦੇ ਆ ਕਿਹੜੇ ਕੰਮ ਅਧੂਰੇ ਆ ਜਿਹੜੇ ਪੂਰੇ ਕਰਵਾਉਣਾ ਚਾਹੁੰਦੇ ਹੋ ਕੰਮ ਜਿੱਦਾਂ ਕਿ ਰੋਜ਼ ਬੇਰੋਜ਼ਗਾਰੀ ਫੈਲੀ ਹੋਈ ਆ ਉਹ ਪੂਰਾ ਉਹਨਾਂ ਨੂੰ ਕਿਨਾ ਲੈਂਦੇ ਆ ਜਿਹੜੇ ਅੱਜ ਦੀ ਯੁਵਾ ਹੈਗੇ ਆ ਉਹਨਾਂ ਦਾ ਕਿਨਾ ਲੈਂਦੇ ਆ ਧਿਆਨ ਰੱਖਣਾ ਬਸ ਇਹ ਆਪ ਤੇ ਭਰੋਸਾ ਜਿਤਾ ਰਹੇ ਆ ਜੇ ਬਾਕੀ ਪਾਰਟੀਆਂ ਦੀ ਗੱਲ ਕਰੀਏ ਕਾਂਗਰਸ ਵੀ ਕਹਿ ਰਹੀ ਹੈ ਅਸੀਂ ਦਾਅਵੇ ਕਰ ਰਹੇ ਹਾਂ ਆਹ ਕਰਾਂਗੇ ਲੱਗਦਾ ਕਿ ਜੋ ਦਾਅਵੇ ਕਰੇ ਆ ਬਾਕੀ ਪਾਰਟੀ ਉਹਨਾਂ ਦਾਅਵਿਆਂ 'ਤੇ ਖਰਾ ਵੀ ਉਤਰਨਗੇ ਹੁਣ ਜੇ ਮਾਨ ਸਾਹਿਬ ਆਪ ਵੱਲ ਚੱਲ ਗਏ ਆ ਆਪ ਨੇ ਕਾਫੀ ਕੁਛ ਕੀਤਾ ਦਿੱਲੀ ਦੇ ਵਿੱਚ ਸਕੂਲ ਵਗੈਰਾ ਸੁਧਾਰ ਕੀਤੇ ਆ ਮੈਡੀਕਲ 'ਚ ਬਹੁਤ ਉਹਨਾਂ ਨੇ ਅੱਛਾ ਕੰਮ ਕੀਤਾ ਹੈਗਾ ਇੱਥੇ ਵੀ ਉਹ ਕਰਨਗੇ ਜਿੱਦਾਂ ਬਿਜਲੀ ਫਰੀ ਕੀਤੀ ਉੱਥੇ ਦਿੱਲੀ ਦੇ ਵਿੱਚ ਇੱਥੇ ਵੀ ਉਹਨਾਂ ਨੇ 300 ਯੂਨਿਟ ਕਰਨ ਦੀ ਬਿਜਲੀ ਕੀਤਾ ਹੈਗਾ ਮਤਲਬ ਦਿੱਲੀ ਦਾ ਮਾਡਲ ਦੇਖ ਕੇ ਤੁਹਾਨੂੰ ਹੁਣ ਐਂ ਲੱਗਦਾ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਹੀ ਜਿਤਾਉਣਗੇ ਹਾਂਜੀ ਆਮ ਆਦਮੀ ਪਾਰਟੀ ਨੂੰ ਜਿਤਾਵਾਂਗੇ ਸੋ ਅਸੀਂ ਬਾਜ਼ਾਰ ਦੇ ਲੋਕਾਂ ਨਾਲ ਗੱਲਬਾਤ ਕੀਤੀ ਉਹਨਾਂ ਦੀ ਜ਼ੁਬਾਨ 'ਤੇ ਸਿਰਫ ਇੱਕੋ ਹੀ ਨਾਮ ਸੀਗਾ ਜੋਗਿੰਦਰ ਸਿੰਘ ਮਾਨ ਨੂੰ ਅਸੀਂ ਵੋਟ ਪਾ ਕੇ ਉਹਨਾਂ ਦੀ ਕਰਾਂਗੇ ਫੁੱਲ ਸਪੋਰਟ ਜਿਹਨਾਂ ਨੇ ਸਿਰਫ ਇੱਕੋ ਹੀ ਗੱਲ ਕਹੀ ਕਿ ਉਹ ਜਿਹੜੇ ਕਿ ਜਿੰਨੀਆਂ ਵੀ ਆਪਣੇ ਘਰ ਦੇ ਜੀਆਂ ਦੀਆਂ ਵੋਟਸ ਆ ਉਹ ਜੋਗਿੰਦਰ ਸਿੰਘ ਮਾਨ ਦੀ ਹੀ ਝੋਲੀ ਪਾਉਣਗੇ ਅਤੇ MLA ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਗਵਾੜਾ ਦਾ MLA ਜੋਗਿੰਦਰ ਸਿੰਘ ਮਾਨ ਨੂੰ ਹੀ ਉਹ ਦੇਖਣਾ ਚਾਹੁੰਦੇ ਨੇ ਉਹਨਾਂ ਦਾ ਕਹਿਣਾ ਸੀਗਾ ਕਿ ਜੋਗਿੰਦਰ ਸਿੰਘ ਮਾਨ ਹਮੇਸ਼ਾ ਹੀ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਖੜਦੇ ਆ ਹਮੇਸ਼ਾ ਹੀ ਪਰਿਵਾਰਿਕ ਮੈਂਬਰ ਦੀ ਤਰ੍ਹਾਂ ਮਿਲਦੇ ਆ ਬਾਕੀ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਆਖਿਰਕਾਰ ਕਿਸ ਪਾਰਟੀ ਦਾ ਜਿਹੜਾ ਫਗਵਾੜਾ ਸ਼ਹਿਰ ਦੇ ਵਿੱਚ ਪਲੜਾ ਭਾਰੀ ਹੋਵੇਗਾ ਹੋਰ ਅਪਡੇਟਸ ਲਈ ਦੇਖਦੇ ਰਹੋ ਸਾਂਝ TV ਧੰਨਵਾਦ ਸੰਤਾਨ ਪ੍ਰਾਪਤੀ ਕਾਰੋਬਾਰ ਵਿੱਚ ਘਾਟਾ ਵਿਦੇਸ਼ ਯਾਤਰਾ ਵਿੱਚ ਦੇਰੀ ਪਤੀ ਪਤਨੀ ਵਿੱਚ ਕਲੇਸ਼ ਪੜ੍ਹਾਈ ਵਿੱਚ ਮਨ ਨਾ ਲੱਗਣਾ ਪ੍ਰੇਮ ਵਿਆਹ ਸਿਰੇ ਨਾ ਚੜ੍ਹਨਾ ਕੋਰਟ ਕਚਹਿਰੀਆਂ ਦੇ ਚੱਕਰਾਂ ਦੀ ਪਰੇਸ਼ਾਨੀ ਤੋਂ ਮੁਕਤੀ ਲਈ ਪਹੁੰਚੋ ਮੀਆਂ ਬਸ਼ੀਰ ਖਾਨ ਜੀ ਕੋਲ ਇੱਕ ਵਾਰ ਫੋਨ ਜ਼ਰੂਰ ਕਰੋ ਤੁਹਾਡਾ ਇੱਕ ਫੋਨ ਬਦਲ ਸਕਦਾ ਤੁਹਾਡੀ ਜ਼ਿੰਦਗੀ ਪਿਆਰ ਵਿੱਚ ਧੋਖਾ ਖਾਣ ਵਾਲੇ ਪ੍ਰੇਮੀ ਪ੍ਰੇਮਿਕਾ ਵੀ ਇੱਕ ਵਾਰ ਜ਼ਰੂਰ ਸੰਪਰਕ ਕਰਨ ਹੁਣ ਸੁਪਨੇ ਦੇਖਣਾ ਛੱਡੋ ਇਹ ਸਭ ਮੁਸੀਬਤਾਂ ਜਾਂ ਖੁਆਇਸ਼ਾਂ ਨੂੰ ਪੂਰਾ ਕਰਨ ਲਈ ਚੁੱਕੋ ਕਦਮ ਫੋਨ ਨੰਬਰ 9876800768